सब तो पहला बठिंडे की प्रेस का मैं धन्यवाद करदा, बहुत शॉर्ट नोटिस से तुसीं इत्थे पहुंचे हो। मेरे नाल जगरूप गिल जी ने जिहड़े कि बठिंडा अरबन तो इलैक्शन लड़ रहे हैं, साड़ी पार्टी के सीनियर अहुदेदार साहबान मेरे नाल बैठे ने। अज की प्रेस कॉन्फ्रेंस जिहड़ी है उहदे विच मैं ये गल कहना चाहुंदा कि दो दिन पहला राहुल गांधी पंजाब आए तो उन्होंने कहा कि पंजाब के लोगों ने कहा एक गरीब व्यक्ति सीएम का चेहरा होगा। उस गरीब व्यक्ति ने इलेक्शन चमकौर साहब के भदौर तो लड़नी है तो उन्हें जिहड़ा एफीडेविट दिता है सिर्फ 170 करोड़ है। शायद राहुल गांधी वास्ते वो गरीब है क्योंकि राहुल गांधी हुरी अरबां च ने, उन्होंने 170 करोड़ गरीब ही लगता होना भी बेचारे को हजे 170 करोड़ ही है। पर जिन्ना गरीब व्यक्तियों नू रीप्रजेंट करता है एस सी भाईचारे उन्होंने घर जाके देखे कदे उन्होंने जे चुल्ला है तो अग नहीं, जे आटा है तो परांत नहीं, जे परांत है तो आटा नहीं, जे रजाई है तो लोगड़ नहीं। उन्होंने कदे 50,000 भी नहीं गिन के देखा कट्ठा। गरीब व्यक्ति है वह जिहदी साली दे मुंडे दे घरों 10 करोड़ रुपया लभदा है तो वह खुद ये मन रहा है कि मैथों मेरे रिश्तेदारां ते नज़र नहीं रखी गई, गलती हो गई तो फिर वो पंजाब की नज़र किवें रखूगा, किहड़े पासे गरीब। नंबर दो, राहुल गांधी ने कहा कि इस बार लोग चेहरा देख के वोट पाउणगे, हमने वो चेहरा दिया जिसको दलित समाज जो है वो देखकर उस चेहरे को देखकर वोट डालेंगे। मैं गल मानदा, मैं मानदा इस गल कि गरीब लोग चेहरा देख के वोट पाउणगे पर चेहरा अपने बच्चों का देखणगे कि कौन इन्हां पढ़ा सकता है, चेहरा अपने बजुर्गों का देखणगे कि कौन इन्हां दा इलाज करा सकता है, चेहरा वह डॉक्टर भीम राव अंबेदकर का देखणगे कि किहड़ा इन्हां दे संविधान नूं समानता दे कानून नूं लागू कर सकता है, चेहरा वह शहीद आजम भगत सिंह का देखणगे कि किन्हां दे सुपनियां दी आजादी घर घर तक पहुँचा सकता है, कौन पहुँचा सकता है। चेहरा देख के वोट पाओ, मैं कदों कहना चेहरा ना देखो, चेहरा देख के वोट पाओ पर अपने बच्चों का, शहीद आजम भगत सिंह का, डॉक्टर भीम राव अंबेदकर का, अपने बजुर्गों का चेहरा देखो। सो कांग्रेस ने 2 करप्ट मुख्यमंत्री दिते 5 साल, कैप्टन अमरिंदर सिंह जिन्हां दे महलां दे दरवाजे 4.5 साल खुले ही नहीं आम लोगों लिए, फिर आ गए 111 दिन लिए चन्नी साहब जिन्हां कोले उन्हें मन्ने उन्होंने भाणजे ने कि हाँ ये बदलियां दे जां पोस्टिंग दे पैसे ने, जिहड़ा बदलियां पोस्टिंगां दे पैसे लूगा कि वह बच्चों का भविख देख सकदा। पंजाब नूं इमानदार ते सच्ची नीयत वाले लोगों की सरकार चाहिए है। मैं कल लंबी गया सी, गिदड़वाए गया सी, मलोट गया सी, तुसी शायद देखा होना तो तुहाडे कैमरे राहीं तुसी भेजा भी होना अपने अपने मंचां नूं, जिस तरीके का प्यार मिल रहा है मैनू लगता कि लोग बहुत वड्डी तब्दीली दे मूड च बैठे ने, 20 तरीक नूं कम करनगे। एक कल मैं तुहानूं थोड़ा जिहा फनी साइड ते लै जांदा, घर दे उत्ते 3-4 झंडियां अकाली दल दीआं ते उन्होंने बजुर्ग बाहर खड़े नाल मुंडा खड़ा, उन्हें मैनूं रुकण दा कीता वी रुक रुक, मैं कहा रुक जांदे, मैं सोचा मैं रुक के ही कहूँगा कि जी आ झंडियां कादे वास्ते लाईआं ने। इस तों पहलां कि मैं कहिंदा वह बजुर्ग कहिंदा इह तां कहिंदा एवें ने अंदरों थोड़े नाल ही। सो 10 मार्च नूं जिहड़े अंदरले ने ना 10 मार्च नूं वह बाहर आउणगे। ਤੁਹਾਡਾ ਕੋਈ ਸਵਾਲ ਹੋਵੇ ਤਾਂ
ਉਹਨੂੰ ਤਾਂ ਡੰਮੀ ਵੀ ਨਹੀਂ ਕੀਤਾ। ਅਗਲਾ ਸਵਾਲ ਮਾਨ ਸਾਹਿਬ, ਹਰਸਿਮਰਤ ਕੌਰ ਬਾਦਲ ਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਇਹੋ ਜਿਹਾ ਕੈਂਡੀਡੇਟ ਸੀਐਮ ਦੇ ਤੌਰ ਤੇ ਲੈ ਕੇ ਆਏ ਜੋ ਸ਼ਰਾਬੀ ਹੈ, ਸ਼ਰਾਬੀ ਡਰਾਈਵਰ ਨੂੰ ਪੰਜਾਬ ਚ ਕਿਉਂ ਉਤਾਰੇ? 7 ਸਾਲ ਤੋਂ ਮੈਂ ਪਾਰਲੀਮੈਂਟ ਚ ਜੀ, ਉਹ ਮੇਰੇ ਨਾਲ, ਉਹ ਮੁੱਖ ਮੰਤਰੀ ਹੁੰਦੀ ਸੀ, ਉਹ ਮੰਤਰੀ ਹੁੰਦੀ ਸੀ, ਸਭ ਤੋਂ ਵੱਧ ਉਹਦੇ ਨਾਲ ਕੌਣ ਲੜਦਾ ਸੀਗਾ ਪੰਜਾਬ ਦੇ ਮੁੱਦਿਆਂ ਤੇ? ਜਦੋਂ ਮੈਂ ਕਹਿੰਦਾ ਸੀ ਬਹਿ ਜਾ ਬੀਬਾ ਬਹਿ ਜਾ, ਗੁਰਦੁਆਰੇ ਵੇਚ ਕੇ ਖਾ ਗਏ ਤੁਸੀਂ, ਰਹਿਣ ਦੇ। 7 ਸਾਲ ਤੋਂ ਮੈਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਬਣਾ ਕੇ ਭੇਜਿਆ। ਅੱਛਾ, ਇੱਕ ਮਿੰਟ, ਮੈਂ ਤੁਹਾਨੂੰ ਪੱਤਰਕਾਰਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਪੰਜਾਬ ਦੇ ਲੋਕਾਂ ਦਾ ਸਵਾਲ ਕਿਉਂ ਨਹੀਂ ਪੁੱਛਦੇ? ਇਹ ਕਹਿੰਦਾ ਸਿੱਧੂ ਨੇ ਕਿਹਾ, ਇਹ ਕਹਿੰਦਾ ਹਰਸਿਮਰਤ ਨੇ ਕਿਹਾ, ਕੋਈ ਹੁਣ ਕਹੂ ਚੰਨੀ ਨੇ ਕਿਹਾ, ਲੋਕਾਂ ਨੇ ਕੀ ਕਿਹਾ ਮੈਨੂੰ ਦੱਸੋ। ਮੇਰਾ ਸਵਾਲ ਇਹ ਹੈ, ਹਾਂ, ਤੁਸੀਂ ਸਾਰੇ ਜਗ੍ਹਾ ਆਸੇ ਪਾਸੇ ਰੈਲੀਆਂ ਕਰ ਲਈਆਂ, ਹਾਂਜੀ, ਮਨਪ੍ਰੀਤ ਬਾਦਲ ਜੀ ਤੁਹਾਡੇ ਪੁਰਾਣੇ ਸਾਥੀ ਲੈ ਰਹੇ ਆ, ਲੋਕ ਚਰਚਾ ਕਰਦੇ ਆ ਵੀ ਭਗਵੰਤ ਮਾਨ ਇਸੇ ਕਰਕੇ ਬਠਿੰਡੇ ਚ 18 ਤਰੀਕ ਤੋਂ ਬਾਅਦ ਪੁੱਛ ਲਿਓ ਮੈਨੂੰ, ਜਦੋਂ ਪ੍ਰਚਾਰ ਖਤਮ ਹੋ ਗਿਆ, ਕਿ ਤੂੰ ਬਠਿੰਡੇ ਕਿਉਂ ਨਹੀਂ ਆਇਆ? ਹਾਈਪੋਥੈਟੀਕਲ ਕੁਐਸਚਨ ਹੈ, ਆਊਂਗਾ। ਤੁਸੀਂ ਪਹਿਲਾਂ ਮੈਨੂੰ 2 ਮਹੀਨੇ ਪਹਿਲਾਂ ਇਹ ਕਹਿੰਦੇ ਰਹੇ 17 ਵਾਲਾ ਮਾਹੌਲ ਨਹੀਂ ਬਣ ਰਿਹਾ ਜੀ, ਤੇ ਹੁਣ ਜਾ ਕੇ ਦੇਖੋ, ਆ ਚਲੋ ਮੇਰੇ ਨਾਲ, ਤੁਸੀਂ ਕਿਹੜੇ ਵਾਲਾ ਮਾਹੌਲ ਹੈ? ਥੋੜ੍ਹਾ ਤੁਸੀਂ ਕਾਹਲੀ ਕਰ ਜਾਂਦੇ ਆਰਾਮ ਨਾਲ, ਹੈ ਨਾ। 18 ਤਰੀਕ ਤੋਂ ਪਹਿਲਾਂ ਬਠਿੰਡੇ ਵੀ ਰੈਲੀ ਕਰਾਂਗੇ ਔਰ ਵੱਡੀ ਰੈਲੀ ਕਰਾਂਗੇ। ਮਾਨ ਸਾਹਿਬ, ਡੇਰਾ ਪ੍ਰਮੁੱਖ ਨੂੰ ਪੈਰੋਲ ਮਿਲੀ ਹੈ, ਕਿਸ ਤਰ੍ਹਾਂ ਦੇਖਦੇ? ਕਾਨੂੰਨੀ, ਦੇਖੋ ਇਹ ਕਾਨੂੰਨੀ ਕਾਰਵਾਈ, ਮਾਲਵਾ 'ਚ ਬੜਾ ਪ੍ਰਭਾਵ ਹੈ ਜੀ। ਦੇਖੋ ਸਬ ਡਿਊਸ ਮਾਮਲਾ ਹੈ, ਕੋਰਟ ਦਾ ਮਾਮਲਾ ਹੈ, ਮੈਂ ਇਹ 'ਚ ਕੀ ਕਮੈਂਟ ਕਰ ਸਕਦਾ? ਨਹੀਂ ਸਰ, ਮਤਲਬ ਕਾਨੂੰਨ ਨੇ ਜੇ ਪਹਿਲਾਂ ਕੋਰਟ ਨੇ ਰਿਜੈਕਟ ਵੀ ਕੀਤੀਆਂ ਉਹਦੀਆਂ ਬੇਲ, ਠੀਕ ਹੈ ਨਾ, ਉਹਨੂੰ ਮੈਡੀਕਲ ਤੌਰ 'ਤੇ ਛੁੱਟੀ ਵੀ ਦਿੱਤੀ, ਅਤੇ ਹੁਣ ਜੇ ਪੈਰੋਲ ਦਿੱਤੀ ਹੈ ਤਾਂ ਇਸ 'ਚ ਮੈਂ ਤਾਂ ਕੁਛ ਨਹੀਂ ਦੱਸ ਸਕਦਾ। ਕਿਸਾਨ ਅੰਦੋਲਨ ਦੇ ਕਰਕੇ ਭਾਜਪਾ ਦੇ ਪੰਜਾਬ 'ਚ ਉਖੜੇ ਪੈ, ਕਾਂਗਰਸ ਦਾ ਮਤਲਬ ਆਪਸੀ ਜੋ ਉਹਨਾਂ ਦੀ ਕਲੇਸ਼ ਹੈ, ਅਤੇ ਅਕਾਲੀਆਂ ਪ੍ਰਤੀ ਲੋਕਾਂ ਦਾ ਰੋਹ, ਤੁਹਾਡੀ ਪਾਰਟੀ ਇਸ ਵਕਤ ਪੰਜਾਬ ਵਿੱਚ ਸਭ ਤੋਂ ਅੱਗੇ ਜਾ ਰਹੀ ਹੈ, ਪਰੰਤੂ ਜੋ ਲੋਕਾਂ ਦੇ ਵਿੱਚ ਇੱਕ ਗੱਲ ਹੈ ਕਿ ਕਿਤੇ ਨਾ ਕਿਤੇ ਇਹ ਹੋ ਸਕਦਾ ਕਿ ਪੰਜਾਬ ਦੇ ਵਿੱਚ ਕਲੀਅਰ ਮੈਜੋਰਿਟੀ ਨਹੀਂ ਆਉਂਦੀ, ਪਰੰਤੂ ਜੇਕਰ ਆਮ ਆਦਮੀ ਪਾਰਟੀ ਸਭ ਤੋਂ ਉੱਪਰ ਰਹਿੰਦੀ ਹੈ ਤੇ ਇਹਨੂੰ ਜੇਕਰ ਕਿਸੇ ਪਾਰਟੀ ਨਾਲ ਇਹਨੂੰ ਗੱਠਜੋੜ ਕਰਨਾ ਪੈਂਦਾ ਤਾਂ ਕੀ ਅਕਾਲੀ ਕਾਂਗਰਸ ਨੇ ਦੇ ਨਾਲ ਕੁਝ ਉਸ ਬਾਰੇ ਸੋਚਿਆ? ਨਹੀਂ, ਮੈਨੂੰ ਲੱਗਦਾ ਇਦਾਂ ਦੀ ਲੋੜ ਨਹੀਂ ਪੈਣੀ ਜਿਸ ਤਰੀਕੇ ਦਾ ਲੋਕਾਂ ਦਾ ਮਾਹੌਲ ਹੈ। ਹਾਂ, ਹਜੇ ਤੱਕ ਅਸੀਂ 57-58 ਤੱਕ ਦਿਖਾ ਰਹੇ ਨੇ ਜਿਹੜੇ, ਹੈ ਨਾ, ਪਰ ਆਖਰੀ ਦਿਨਾਂ 'ਚ ਆ ਕੇ ਲੋਕ ਮੈਨੂੰ ਲੱਗਦਾ ਕਿ ਇੱਦਾਂ ਨਹੀਂ ਹੋਣ ਦੇਣਗੇ ਕਿ ਕਿਸੇ ਨੂੰ ਕਿਸੇ ਨਾਲ ਗੱਠਜੋੜ ਕਰਨਾ ਪਵੇ। ਨਹੀਂ, ਗਰੰਟੀਆਂ ਵੀ ਸਾਡਾ ਮੈਨੀਫੈਸਟੋ ਹੀ ਹੈ, ਬਟ ਹਾਂ ਮੈਨੀਫੈਸਟੋ ਵੀ ਘੋਸ਼ਿਤ ਕਰ। ਮੇਰੇ ਤੇ ਵੀ, ਮੈਂ ਵੀ ਲਿਖਿਆ ਜੀ, ਕਾਹਦਾ ਕੇਸ ਹੈ ਮੇਰੇ ਤੇ? ਹੈਗਾ ਕ੍ਰਿਮੀਨਲ ਹੈ, ਧਰਨਾ ਦੇਣ ਗਏ ਸੀਗੇ ਚੰਡੀਗੜ੍ਹ, ਪਾਣੀ ਵਾਛੜਾਂ ਉੱਥੇ ਪੁਲਿਸ ਨਾਲ ਧੱਕਾ ਮੁੱਕੀ, ਕਿਸੇ ਪੁਲਿਸ ਵਾਲੇ ਨੇ ਕਰਾਤਾ ਕਿ ਮੈਨੂੰ ਭਗਵੰਤ ਮਾਨ ਨੇ ਧੱਕਾ ਮਾਰਿਆ, ਕ੍ਰਿਮੀਨਲ ਕੇਸ ਹੈ। ਇਹ ਪੋਲੀਟੀਕਲ ਕੇਸ ਨੇ ਅਸਲ 'ਚ, ਜਿੰਨੇ ਨਕਲੀ ਪਰਚੇ ਹੋਏ ਨੇ ਪੰਜਾਬ 'ਚ ਪਿਛਲੇ 5 ਸਾਲਾਂ 'ਚ 10 ਸਾਲਾਂ 'ਚ, ਸਾਰੇ ਕੈਂਸਲ ਕਰਾਂਗੇ, ਇਨਕੁਆਰੀਆਂ ਬਿਠਾਵਾਂਗੇ। ਇਹ ਪਰਚਾ ਕਲਚਰ ਸਰ, ਨੋ, ਸਾਰਿਆਂ ਦੇ, ਅਕਾਲੀ ਦਲ ਨੇ ਆਮ ਆਦਮੀ ਪਾਰਟੀ 'ਤੇ ਕਰਾਤਾ, ਕਾਂਗਰਸ ਨੇ ਅਕਾਲੀਆਂ 'ਤੇ ਕਰਾਤਾ, ਸਾਰਾ ਕਲਚਰ, ਪਰਚਾ ਕਲਚਰ ਖਤਮ ਕਰਾਂਗੇ। ਡਰਾਉਂਦੇ ਨੇ, ਤੂੰ ਐਂ ਕਰ ਨਹੀਂ ਤਾਂ ਤੇਰੇ 'ਤੇ ਪਰਚਾ ਕਰ ਦਾਂਗੇ। ਸੋ ਪੁਲਿਸ ਨੂੰ ਡੀਲਿੰਕ ਕਰਾਂਗੇ, ਪੁਲਿਸ ਨੂੰ ਰਾਜਨੀਤਿਕ ਦਖਲ ਅੰਦਾਜ਼ੀ ਪੁਲਿਸ ਦੇ ਵਿੱਚ ਰੋਕਾਂਗੇ, ਚੰਗੇ ਅਫਸਰਾਂ ਨੂੰ ਇੱਥੇ ਲਾਵਾਂਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਜੋ ਵੀ ਜੋ ਪੋਲੀਟੀਕਲ ਮੇਰੇ ਵੀ ਪਰਚਾ, ਅਰਵਿੰਦ ਕੇਜਰੀਵਾਲ 34 ਕੇਸ ਚੱਲ ਰਹੇ, ਉਸਨੇ ਕਿਆ ਕਰ ਦਿਆ ਜੀ? ਉਹ ਤਾਂ ਦੇਸ਼ ਭਗਤ ਆਦਮੀ ਹੈ, ਉਹ ਤਾਂ ਦੇਸ਼ ਕੇ ਲਈ ਸੋਚਦਾ ਹੈ। ਪਰਚਾ ਕਰ ਦੋ ਕਹੀਂ ਵੀ, ਕਹੀਂ ਵੀ ਯੇ ਯਹਾਂ ਆਇਆ ਥਾ, ਯਹਾਂ ਭੀੜ ਇਕੱਠੀ ਹੋ ਗਈ, ਭੀੜ ਮੇਂ ਸੇ ਕਿਸੀ ਨੇ ਇਸਕੋ ਯੇ ਕਹਾ, ਇਸਨੇ ਭੀੜ ਕੋ ਧੱਕਾ ਮਾਰਾ, ਚਲੋ ਕ੍ਰਿਮੀਨਲ, 307 ਹੱਤਿਆ ਕਾ ਇਰਾਦਾ, ਸਭ ਪਰਚੇ ਕੈਂਸਲ ਕਰਾਂਗੇ ਔਰ ਲੋਕਾਂ ਨੂੰ ਪਰਚਿਆਂ ਤੋਂ ਨਿਜਾਤ ਦਵਾ ਕੇ ਆਪਣਾ ਆਪਣਾ ਵਪਾਰੀਆਂ ਨੂੰ ਵੀ ਦੁਕਾਨਦਾਰਾਂ ਨੂੰ ਵੀ ਕੰਮ ਕਰਨ ਦਾ ਮਾਹੌਲ ਦੇਵਾਂਗੇ। ਮਾਨ ਸਾਹਿਬ, ਤੁਸੀਂ ਕਿਹਾ ਸੀ ਸਾਡੀ ਪਾਰਟੀ ਆਮ ਲੋਕਾਂ ਨੂੰ, ਜਿਹੜੀ ਆ ਆਮ ਵਰਕਰਾਂ ਨੂੰ ਕੈਂਡੀਡੇਟ ਬਣਾਉਗੀ, ਲੇਕਿਨ ਤੁਹਾਡੇ ਕੋਲ 65 ਕੈਂਡੀਡੇਟ ਐਸੇ ਨੇ ਜਿਹੜੇ ਬਾਹਰੋਂ ਲਏ ਨੇ। ਨਹੀਂ, ਬਾਹਰੋਂ ਵਾਲੇ ਆਮ ਨਹੀਂ ਹੁੰਦੇ, ਨਹੀਂ ਇੱਕ ਵਾਰੀ ਆਮ ਨਹੀਂ, ਬਾਹਰੋਂ ਆਏ ਨੇ, ਠੀਕ ਹੈ। ਨਰਿੰਦਰ ਭਰਾਜ, ਇੱਕ ਮਿੰਟ, ਨਰਿੰਦਰ ਭਰਾਜ ਕੌਣ?
चन्नी दे खिलाफ लाभ सिंह उगोगे कौन है, शहरी कलसी कौन है, डॉक्टर बलजीत कौर कौन है, प्रितपाल शर्मा कौन है गिदड़बाई वाला? तो तुसी बार लिया नू बड़े को मंदे हो, बढ़िया बंदे उन्ना पार्टियां च हैगे ने, पर असी कोई दरवाजे नहीं बंद करने के, बस असी तां खत्म, होर ना कोई आए। असी लैने पौने 3 करोड़ पंजाबी लैने चाहुंदे इस तां, ठीक है ना। बहुत बहुत धन्यवाद।